ਕਿੰਨੀ ਗਾ ਹੁੱਕ ਜਮਾ ਸਿੱਧੀ ਕਰਾ ਹੁੱਕ ਸਿੱਧੀ ਕਰਾ ਜਮਾ ਟਰਾਲੀ ਦੀ ਹੁੱਕ ਨੂੰ ਠੀਕ ਆ ਇਹ ਪੈਪ ਕਾ ਦੇ ਬੋਲੀ ਓਏ ਪੈਪ ਕਾ ਦੇ ਪੈਪ ਕਾ ਲੈਫਟ ਚੱਕ ਕੇ ਬੈਕ ਕਰ ਦੀ ਸਾਰਾ ਬੋਟਾ ਗਾਲੀ ਜੂੜੀ ਤਾਂ ਲੱਗਦੇ ਨਾ ਆਏ ਕੱਟ ਕੇ ਰੱਖੀ ਪਰੇ ਨੂੰ ਨਹੀਂ ਇੱਥੋਂ ਕੱਟ ਦੇ ਰੋਟੇ ਲਾ ਦੇ ਬੁੱਕ ਓਏ ਉਹ ਲੈਫਟ ਚੱਕ ਹੋਰ ਹੋਰ ਚੱਕ ਦੇ ਖੜ ਜਾ ਇੱਕ ਮਿੰਟ ਰੁਕ ਜਾ ਜੀ ਆ ਥੱਲੇ ਉਹ ਨਾ ਲੱਗ ਗਿਆ ਉਹ ਐਸੇ ਨਾਲ ਹੀ ਆ ਸੰਗਲੀ ਨਾਲ ਆਉਂਦੀ ਜਾਂਦੀ ਬੈਂਕ ਪ੍ਰੈਸ ਕੋਲੇ
ਨਹੀਂ